ਪੰਜਾਬ ਪ੍ਰਧਾਨ ਬਣਨ ਤੋਂ ਬਾਅਦ ਸ਼ਵੇਤ ਮਲਿਕ ਪਹਿਲੀ ਵਾਰ ਅੰਮ੍ਰਿਤਸਰ ਪਹੁੰਚੇ। ਅੰਮ੍ਰਿਤਸਰ 'ਚ ਬੀਜੇਪੀ ਦੇ ਕਾਰਜਕਰਤਾਵਾਂ ਨੇ ਗਰਮਜੋਸ਼ੀ ਦੇ ਨਾਲ ਸ਼ਵੇਤ ਮਲਿਕ ਦਾ ਸਵਾਗਤ ਕੀਤਾ। ਖੰਨਾ ਸਮਾਰਕ ਤੋਂ ਲੈ ਕੇ ਜਲ੍ਹਿਆਂਵਾਲੇ ਬਾਗ਼ ਤੱਕ ਥਾਂ ਥਾਂ ਸ਼ਵੇਤ ਮਲਿਕ ਦਾ ਸਵਾਗਤ ਕਾਰਜਕਰਤਾਵਾਂ ਵੱਲੋਂ ਕੀਤਾ ਗਿਆ। ਇਸ ਮੌਕੇ ਪੰਜਾਬ ਪ੍ਰਧਾਨ ਸ਼ਵੇਤ ਮਲਿਕ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦਾ ਸ਼ੁਕਰੀਆ ਅਦਾ ਕਰਦੇ ਹਨ ਜਿਨ੍ਹਾਂ ਨੇ ਉਹਨਾਂ 'ਤੇ ਇੰਨੀ ਵੱਡੀ ਜ਼ਿੰਮੇਵਾਰੀ ਪਾਈ ਹੈ। ਉਹਨਾਂ ਕਹਿਣਾ ਹੈ ਕਾਂਗਰਸ ਨੇ ਝੂਠੇ ਵਾਅਦੇ ਕਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਅਤੇ ਹੁਣ ਟੈਕਸ ਦਾ ਪ੍ਰਹਾਰ ਕਰ ਲੋਕਾਂ ਨੂੰ ਦਬਾਉਣ 'ਚ ਲੱਗੀ ਹੋਈ ਹੈ। ਅਤੇ ਇਹ ਪਾਰਟੀ ਨੂੰ ਮੈਂ ਨਮਨ ਕਰਨਾ ਅੱਜ ਕਾਰਜਕਰਤਾ ਨੂੰ ਜਿੱਥੇ ਮੇਅਰ ਦਾ ਦਾਇਤਵ ਦਿੱਤਾ, ਜਿੱਥੇ ਸਾਂਸਦ ਦਾ ਦਾਇਤਵ ਦਿੱਤਾ, ਅੱਜ ਪੰਜਾਬ ਭਾਜਪਾ ਦੀ ਸੇਵਾ ਕਰਨ ਦਾ ਇੱਕ ਹੋਰ ਮੌਕਾ ਦਿੱਤਾ। ਮੈਂ ਬਹੁਤ ਆਭਾਰੀ ਹਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਰਾਸ਼ਟਰੀ ਅਧਿਅਕਸ਼ ਸ਼੍ਰੀ ਅਮਿਤ ਸ਼ਾਹ ਜੀ ਦਾ, ਫਾਈਨੈਂਸ ਮਿਨਿਸਟਰ ਸ਼੍ਰੀ ਅਰੁਣ ਜੇਤਲੀ ਜੀ ਦਾ, ਸਮਸਤ ਭਾਜਪਾ ਨੇਤਰਤਵ ਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਬੜੀ ਮਹੱਤਵਪੂਰਨ ਜ਼ਿੰਮੇਵਾਰੀ ਮੈਨੂੰ ਅੱਜ ਦਿੱਤੀ ਹੈ। ਮੈਂ ਕੇਵਲ ਇੱਕ ਵਾਅਦਾ ਕਰਾਂਗਾ ਪੰਜਾਬ ਦੇ ਨਿਵਾਸੀਆਂ ਦੇ ਨਾਲ ਕਿ ਭਾਰਤੀ ਜਨਤਾ ਪਾਰਟੀ ਲਈ ਸੱਤਾ ਸੇਵਾ ਦਾ ਮਾਧਿਅਮ ਹੈ। ਸਾਨੂੰ ਫਰਕ ਨਹੀਂ ਪੈਂਦਾ ਅਸੀਂ ਰੂਲਿੰਗ 'ਚ ਰਹੀਏ ਜਾਂ ਵਿਪਕਸ਼ 'ਚ ਰਹੀਏ, ਕਿਉਂਕਿ ਅੱਜ ਕਾਂਗਰਸ ਨੇ ਜਿਹੜਾ ਇੱਕ ਗੁੰਮਰਾਹ ਕਰਕੇ ਧੋਖਾ ਦੇ ਕੇ ਆਪਣੇ ਪੰਜੇ 'ਚ ਇਸ ਪੰਜਾਬ ਨੂੰ ਦਬੋਚ ਲਿਆ, ਝੂਠੇ ਵਾਅਦਿਆਂ ਨਾਲ ਪੰਜਾਬ ਨੂੰ ਗੁੰਮਰਾਹ ਕਰਕੇ ਕਿ ਜਿਹਦੇ ਵਿੱਚ ਪ੍ਰੀ ਪੋਲ ਮੈਨੀਫੈਸਟੋ ਉਹਨਾਂ ਨੇ ਹਰ ਵਰਗ ਨੂੰ ਧੋਖਾ ਦਿੱਤਾ। ਮੈਂ ਸਮਝਦਾ ਜੀ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਬਿਹਤਰੀਨ ਕਾਰਜਕਰਤਾ ਹੈ, ਉਹ ਕਾਰਜਕਰਤਾ ਜਿਹੜਾ ਹੈ ਉਹਦੇ ਵਿੱਚ ਰਾਸ਼ਟਰ ਭਗਤੀ ਹੀ ਉਹਦਾ ਦੇਹ ਹੈ। ਸੋ ਅਸੀਂ ਸਾਰੇ ਕਾਰਜਕਰਤਾ, ਮੈਨੂੰ ਬੜਾ ਮੈਂ ਸੌਭਾਗਿਸ਼ਾਲੀ ਹਾਂ, ਸਾਡੇ ਕੋਲ ਬੜੀ ਯੋਗ ਲੀਡਰਸ਼ਿਪ ਹੈ। ਅਸੀਂ ਇਹ ਦੇਖਣਾ ਕਿ ਜਿਹੜਾ 2019 ਦਾ ਚੁਣਾਵ ਆ ਰਿਹਾ, ਜੋ ਤਰਾਹੀ ਤਰਾਹੀ ਕਰ ਰਹੀ ਹੈ ਪੰਜਾਬ ਦੀ ਜਨਤਾ, ਇਹ ਕਾਂਗਰਸ ਰੂਪੀ ਜਿਹੜਾ ਪੰਜਾ ਹੈ ਜਿਹਨੇ ਪੰਜਾਬ ਨੂੰ ਦਬੋਚਿਆ, 2019 13 ਦੀ 13 ਸੀਟਾਂ ਅਲਾਇੰਸ ਜਿੱਤ ਕੇ ਭਾਰਤੀ ਜਨਤਾ ਪਾਰਟੀ ਕੇਂਦਰ ਨੇਤਰਤਵ ਦੇ ਝੋਲੇ 'ਚ ਪਾਏਗਾ। ਅੰਮ੍ਰਿਤਸਰ ਤੋਂ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।